मेरा नाम जी अरुण कुमार है ਤੇ ਮੇਰੇ ਨਾ 15-20 ਦਿਨਾਂ ਤੋਂ ਥੋੜੀ ਮੇਰੇ ਬੈਕ ਪੇਨ ਸੀਗੀ ਤੇ ਉਸ ਕਰਕੇ ਮੈਂ ਹੁਸ਼ਿਆਰਪੁਰ ਵਿੱਚ ਕਈ ਡਾਕਟਰਾਂ ਨੂੰ ਸਲਾਹ ਲਈ, ਉਹਨਾਂ ਨਾਲ ਦਵਾਈ ਵੀ ਲਈ, ਬਟ ਜਿੰਨਾ ਟਾਈਮ ਦਵਾਈ ਖਾਂਦਾ ਸੀ ਤਾਂ ਠੀਕ ਰਹਿੰਦਾ ਸੀ, ਬਟ ਪੇਨ ਮੇਰੇ ਬਹੁਤ ਜ਼ਿਆਦਾ ਸੀਗੀ। ਉਸ ਤੋਂ ਬਾਅਦ ਮੈਨੂੰ ਕਿਸੇ ਦੇ ਕਹਿਣ ਤੇ ਜੁਆਇੰਟ ਕੇਅਰ ਮੈਂ ਜੁਆਇਨ ਕੀਤਾ ਤੇ ਮੈਂ ਜੁਆਇੰਟ ਕੇਅਰ ਆ ਕੇ ਇੰਨਾ ਸੈਟੀਸਫਾਈ ਇਹਨਾਂ ਦੀ ਸਰਵਿਸ ਤੋਂ ਤੇ ਇਹਨਾਂ ਨੇ ਮੇਰੇ ਸਾਰੇ ਮਤਲਬ ਕਿ ਪੇਨ ਨੂੰ ਜਿਹੜਾ ਬਹੁਤ ਇੱਕ ਦਿਨ ਦੇ ਵਿੱਚ ਹੀ ਬਹੁਤ ਜ਼ਿਆਦਾ ਘੱਟ ਕਰ ਦਿੱਤਾ ਸੀਗਾ। ਤੇ ਅੱਗੇ ਤੋਂ ਮੈਂ ਕਿਸੇ ਨੂੰ ਵੀ ਰਿਕਮੈਂਡ ਕਰੂੰਗਾ ਤਾਂ ਜੁਆਇੰਟ ਕੇਅਰ ਹੀ ਕਰੂੰਗਾ ਜਿਨ੍ਹਾਂ ਨੇ ਪੇਨ ਹੋ ਰਹੀ ਹੈ। ਇਸ ਕਰਕੇ ਇਹਨਾਂ ਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਹੈ। ਅੱਜ ਮੇਰਾ 5th ਸੈਸ਼ਨ ਆ ਤੇ ਮੇਰੀ ਪੇਨ ਜਿਹੜੀ ਆ ਉਹ 5% ਹੀ ਤਕਰੀਬਨ ਰਹਿ ਗਈ ਹੈ। ਵੈਰੀ ਗੁੱਡ, ਵੈਰੀ ਗੁੱਡ, ਵੈਰੀ ਗੁੱਡ। ਇਸ ਤਰ੍ਹਾਂ ਤੁਹਾਨੂੰ ਅਸੀਂ ਸਪਾਈਨਲ ਅਲਾਈਨਮੈਂਟ ਦੀ ਟ੍ਰੀਟਮੈਂਟ ਦਿੱਤੀ ਹੈ ਬੇਸਿਕਲੀ, ਉਹਨੂੰ ਅਸੀਂ ਕਾਇਰੋਪ੍ਰੈਕਟਰ ਟ੍ਰੀਟਮੈਂਟ ਕਹਿੰਦੇ ਆ। ਉਹਦੇ ਨਾਲ ਜੋ ਲਾਸ ਸੀਗਾ ਤੁਹਾਡੀ ਸਪਾਈਨ ਦੇ ਵਿੱਚ, ਜਿੱਥੇ ਪ੍ਰੈਸ਼ਰ ਸੀਗਾ, ਅਸੀਂ ਉਹਨੂੰ ਕਰੈਕਟ ਕੀਤਾ। ਉਸ ਤੋਂ ਬਾਅਦ ਫਿਰ ਨਾਰਮਲ ਫਿਜ਼ੀਓਥੈਰੇਪੀ ਕਨਵੈਨਸ਼ਨਲ ਵਿੱਚ ਕੀਤੀਆਂ ਤੇ ਤੁਸੀਂ ਉਹਦੇ ਨਾਲ ਤੁਹਾਡੇ ਸਾਹਮਣੇ ਹੀ ਹੈ ਕਿ ਤੁਹਾਨੂੰ ਉਹਦੇ ਅਕੋਰਡਿੰਗ ਹੀ ਰਿਜ਼ਲਟ ਮਿਲਿਆ। ਚਲੋ, ਆਲ ਦੀ ਬੈਸਟ ਬੇਟਾ। ਓਕੇ, ਥੈਂਕ ਯੂ ਸਰ, ਥੈਂਕ ਯੂ।